ਤੈਨੂੰ ਕਦੋਂ ਦਾ ਹੱਕ ਕੀਤਾ ਤੂੰ? ਤੈਨੂੰ ਕਦੋਂ ਦਾ ਹੱਕ ਕੀਤਾ? ਅੱਬੇ ਨੂੰ ਕਦੋਂ ਦਾ ਹੱਕ ਕੀਤਾ? ਨਹੀਂ ਉਹ ਵੈਸੇ ਹੀ ਉਹਦਾ ਵੀ ਜਗ੍ਹਾ ਤੇ ਪੈਸੇ ਭਰ ਬੈਠਾ ਹਾਂ ਬੰਦੇ ਇੱਕ ਵਾਸਤੇ। ਅੱਛਾ ਬੰਦਾ ਮੌਕੇ ਤੇ ਆ ਕੇ ਜਵਾਬ ਦੇ ਗਿਆ ਭੈਣ ਜੋ ਮੇਰੇ ਸਿਰੇ ਚੜ ਗਿਆ। ਮੈਂ ਕਿਹਾ ਚਲੋ ਕੋਈ ਫਾਇਦਾ ਲਵੋ। ਉਹਦਾ ਫਾਇਦਾ ਬੜਾ ਲਿਆ ਸੀ 750। ਅੱਛਾ 700 ਦੇ ਆ ਜਿਹੜੇ ਬੰਨੀਆਂ ਦੇ ਨੇ ਬੜਾ ਫਾਇਦਾ ਦਿੱਤਾ। ਅੱਛਾ ਬੰਨੀਆਂ ਦੇ ਭਾਈ ਪੈਸੇ ਉਹਦੇ ਬੁਰੇ ਹਾਲ ਨੇ। ਕੀ ਹਾਲ ਹੈ? ਸਹੀ ਹੈ। ਚੁੱਪ ਕਰਕੇ ਦਰਵਾਜ਼ਾ ਖੋਲਣਾ, ਕਸਟਮਰ ਨੂੰ ਅੰਦਰ ਬਿਠਾਉਣਾ, ਆਰਾਮ ਨਾਲ ਮੱਛੀ ਦੇ ਕੇ ਬਾਹਰੋਂ ਬਾਹਰ ਪਰਾਂ ਤੋੜ ਦੇਣਾ।